हाँ जी, स्वागत है जी आप सब का पंजाबी मीच चैनल के उत्ते। लैके हाजिर हैं जी अज्ज दी नवीं ताज़ी अपडेट। सब वीरां भैणां दा व्यूअरां दा बहुत बहुत स्वागत है। शुरू करते हैं जी अज्ज दी नवीं अपडेट्स, शुरू करते हैं अज्ज दी कुछ खास खबरों के नाल। उस तो पहला एक कमेंट आया सी किसी वीर का, जिहदे विच उन्होंने सानूं एक मैसेज लिखिया सी, जिहदे विच कह रहे सी भाजी कुछ दो बंदे जिहड़े कि अमृतसर जिले के सी, इत्थे साडे कोल आए आ ते नवंबर महीने विच वापस भी चले गए आ। तो मैंने कमेंट थोड़ा वीर चंगी तरह समझ नहीं लगा, तुसी की कह रहे सी कमेंट दे विच, जेकर हो सके सानू डिटेल विच पूरी इनफॉर्मेशन दियो इस दी, क्योंकि कल असीं वीडियो भी दस्सिया सीगा कि अपॉइंटमेंट का चक्कर बहुत है इटली दे विच, जिहड़े लोग नवे आ रहे हैं उन्होंने इस दी बड़ी तंगी हो रही है, अपॉइंटमेंट नहीं मिल रही प्रेफेक्चर दे विच। तो इस रिगार्डिंग उन्होंने ये कमेंट किया सीगा। सो तुसी जेकर हो सके तो दोबारा सानू चंगी तरह समझा सकते कमेंट दे विच तो जरूर दस्सियो भी की घटना वीरां दे नाल वापरी आ, किस करके वापस गए आ। बाकी चलते हैं जी अज्ज दी नवीं अपडेट्स के वल। पहली खबर अपनी आ रही है यूरोप वालों कुछ नवे कानून जिहड़े है जी वह बनाए गए हैं। ये किहड़े कानून ने तुहानूं इहदे बारे इनफॉर्मेशन दिंदे आ, आने वाले समय के ग्रीन हाउस एक कानून है जिहड़ा कि यूरोप इस दे उत्ते काम करना शुरू कर दिता। यूरोप ने एक इस चीज़ को देख रहा है, रूल बेसिकली जिहड़ी एनर्जी एफिशिएंसी है इसनों देख रहा है, यानी कि जिहड़ी एनर्जी की खपत है इसनों देख रहा है। अज्ज दे उत्ते चर्चा हुई है पार्लियामेंट दे विच भी, जिहड़ी सी डी एम है कौंसिलो दी मिनिस्ट्री हुंदी उहदे विच भी चर्चा इस दे उत्ते हुई है। तो ये जिहड़ी एक समझौता किया इन्होंने ई पी डी बी एनर्जी परफॉर्मेंस ऑफ बिल्डिंग्स डायरेक्टिव, एक बार दे उत्ते हले होर वोटिंग कराई जानी है तां कि ये प्रोसीजर पक्की तरह फिनिश कर दिता जाए। यह जिहड़ा कानून है जी, ये कानून हले हुण हले लागू नहीं किया जाना, ये कानून 2035 तक लागू किया जाना है। ये जिने भी जिहड़े कलदाईए हुंदे आ जिहड़े घरां विच तुहाडे लगे हुंदे आ जिहड़े कि गैस दे उत्ते चलदे आ, इस नूं रिमूव करना चाहुंदे आ यूरोप वाले भी, ये गैस वाले जिहड़े कलदाईए आ जिन्हां नूं रिमूव कर दिता जाए पूरे यूरोप चों, क्योंकि गैस की खपत बहुत हो रही इन्हां दे नाल। फिलहाल इहदी डेट तय की गई है 2035 तक इस नूं खत्म कर दिता जाए पूरी तरह यूरोप चों। फिलहाल ये दस्सिया जा रहा जी ये 2040 तक भी प्रोसैस जा सकता है। तो दूजे नंबर पर एक जड़ा ये नवा कानून उहदे विच भी दस्सिया जा रहा है भी जिहड़े सोलर पैनल हुंदे आ जी इन्हां नूं जरूरी कर दिता जाए, जिन्हें भी पब्लिक ऑफिस बने हुए आ जिहड़े नॉन रेजिडेंशियल आ यानी कि जिन्हां विच लोग नहीं रह रहे उन्हां सारे ऑफिसां दे विच सोलर पैनल लगाए जाण तां कि धुप्प दे नाल ही चार्ज होण ते धुप्प दे नाल बिजली बनाई जाए, जिहड़ी कि बहुत एक वधिया चीज़ आ। तो ये दस्सिया जा रहा भी ये काम 2030 तक हो जाए तो चंगा आ यूरोप दे विच। तो फिलहाल हुण दस्सिया जा रहा जी फिलहाल ये उत्ते जिहड़ा टारगेट है यूरोप का ये है भी हर कंट्री जिहड़ी यूरोपियन यूनियन दे विच आउंदी है वो अपना एक रोड मैप तैयार करे, अपने डेट का रोड मैप बनावे, तो जिस जिस तरीके दे नाल किसी भी देश दे कोल जिन्नी जिन्नी उहदे कोल पावर है उस हिसाब दे नाल अपना रोड मैप तैयार करके अपने जिहड़े ये काम है सोल्व करे, सोलर पैनल फिट किए जाण ऑफिसां दे विच, स्कूलां दे विच, जिन्ने भी पब्लिक ऑफिस हैगे आ, तो कलदाई है जिहड़े गैस वाले आ इन्हां नूं खत्म किया जाए यूरोप दे विचों। सो इन्हां दा फाइनल यह है जी भी 2035 तो बाद जिहड़े कलदाईए इन्हां दे उत्ते असीं स्टॉप लगा देना आ, भी अगे तो गैस वाले कलदाईए 2035 तो बाद नहीं लगावांगे। जिहड़ी यूरोप दी इस वक्त स्कीम यह है जी भी इन्हां ने 2035 तक अपने जिहड़े 2030 तक जिहड़े एमिशन आ गैस दे इहनूं काफ़ी ज़्यादा घटाउणा चाहुंदा आ यूरोप, ते 2035-40 तक जिहड़े एमिशन इन्हां दी प्लानिंग यह है भी जिहड़ा पोल्यूशन आ इसनूं घटाया जाए, जिन्नियां भी ग्रीन हाउस गैसिस आ इसका खत्म इन्हां नूं खत्म किया जाए जिन्ना भी हो सकता। तो नाल दी नाल यूरोप जिहड़ियां कारां आ डीजल वालियां, डीजल भी आने वाले समय में बंद कर देना इन्होंने डीजल वालियां कारां। इस तो अलावा जिहड़ी पेट्रोल आ पेट्रोल उत्ते भी इन्होंने कुछ समय बाद पेट्रोल दीयां कारां भी बंद कर देनियां, तो ये जिहड़ा प्रोसैस आ बिजली वालियां कारां जिहड़ियां आ उन्हां दे उत्ते जा रहा है ताकि इमिशन इन्हां दे घटण। पर जिहड़ी एक चीज़ होर देखने वाली है हले भी जिहड़ा काफ़ी हद तक पोल्यूशन हुंदा आ, काफ़ी लोगों नूं ये लगता भी जिहड़े गड्डियां दा धुआं उहदे करके हुंदा आ, इन्हां तों भी ज़्यादा जेकर पोल्यूशन हो रहा आ तो वो जिहड़ा सड़कां दे उत्ते जिहड़े टायर आ कारां दे जदों टायर घिसदे आ सड़क दे नाल ते वो भी बहुत पोल्यूशन क्रिएट करते हैं, क्योंकि जो तुसीं गड्डी तोड़दे आ ते उहदे लगातार टायर जिहड़ा आ घस रहा हुंदा। तो फिलहाल इहदे उत्ते हले तक कोई साइंस दे कोल होर मैथड है नहीं गा। बाकी इस तो अगे चलते हैं अगली खबर के वल जी। अज एक इटली दे विच सज़ा सुनाई गई आ मोनसा इलाके दे विच, मोनसा दी जिहड़ी कोर्ट है उत्थे अज जज वालों एक लड़की नूं 16 साल ते 5 महीनियां दी जेल दी सज़ा सुनाई गई आ। इन्हां दा नाम हैगा जी तिसियाना मोरांदी, ते इन्हां दे उत्ते तकरीबन 21 कतल आ 21 आरोप लगे हुए आ, ते इन्हां दे उत्ते जिहड़े आरोप लगे आ चोरियां दे आरोप लगे हुए आ, काफ़ी लोगों नूं इन्हां ने लुट्टिया आ ते चोरियां वड्डे लैवल दियां इन्हां ने कीतियां आ,
ਕਈ ਬੰਦਿਆਂ ਨੂੰ ਆਪਣੇ ਪਸਾਇਆ ਇਹਨਾਂ ਨੇ ਜਾਲ ਦੇ ਵਿੱਚ ਅਤੇ ਉਹਨਾਂ ਦੇ ਨਾਲ ਮੁੜ ਕੇ ਚੋਰੀ ਵਗੈਰਾ ਉਹਨਾਂ ਦੀ ਸਮਾਨ ਸਮੂਨ ਲੈ ਕੇ ਕਰ ਗਏ। ਇੱਦਾਂ ਹੀ ਇਹਨਾਂ ਦੇ ਉੱਤੇ ਚੱਲਦੇ ਚੱਲਦੇ ਕਈ ਕੇਸ ਬਣ ਗਏ ਆ। ਟੋਟਲ 21 ਕੇਸ ਦੇ ਵਿੱਚ ਇਸ ਵਕਤ ਇਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ 16 ਸਾਲ ਅਤੇ 5 ਮਹੀਨਿਆਂ ਦੀ, ਅਤੇ ਨਾਲ ਦੀ ਨਾਲ ਜੀ ਇਹਨਾਂ ਨੂੰ 11,000 ਯੂਰੋ ਦਾ ਜੁਰਮਾਨਾ ਕੀਤਾ ਗਿਆ ਆ। ਅਤੇ ਇਹਨਾਂ ਦੀ ਜਿਹੜੀ ਇਸ ਵਕਤ ਉਮਰ 48 ਸਾਲ ਦੀ ਆ। ਅਤੇ ਦੱਸਿਆ ਇਹ ਜਾ ਰਿਹਾ ਜੀ ਜਿਹੜੇ ਇਹ ਲੋਕਾਂ ਨੂੰ ਔਨਲਾਈਨ ਮਿਲਦੇ ਹੁੰਦੇ ਸੀਗੇ ਫੇਸਬੁੱਕ ਦੇ ਜ਼ਰੀਏ, ਅਤੇ ਉਹਨਾਂ ਦੇ ਫਿਰ ਇਹ ਨਾਲ ਜਾਂਦੇ ਸੀਗੇ, ਅਤੇ ਜਿਹੜੀ ਉਹਨਾਂ ਦੀ ਡਰਿੰਕ ਵਗੈਰਾ ਹੁੰਦੀ ਸੀ ਉਹਦੇ ਵਿੱਚ ਇਹ ਕੁਝ ਨਸ਼ਾ ਵਗੈਰਾ ਮਿਲਾਉਂਦੇ ਸੀ, ਅਤੇ ਉਹਨਾਂ ਦੇ ਮੁੜ ਕੇ ਇਹ ਮਸਾਜ ਕਰਦੇ ਹੁੰਦੇ ਸੀ ਜਦੋਂ ਕੋਈ ਅਮੀਰ ਲੋਕ ਆ। ਅਤੇ ਉਹਨਾਂ ਦੇ ਜਿਹੜੇ ਕਾਰਡ ਹੁੰਦੇ ਸੀਗੇ ਜਾਂ ਜੋ ਵੀ ਪੈਸਾ ਉਹਨਾਂ ਦੇ ਕੋਲ ਹੁੰਦਾ ਸੀਗਾ ਕੋਈ ਮਹਿੰਗੀ ਚੀਜ਼, ਉਹ ਇਹ ਚੋਰੀ ਕਰਕੇ ਲੈ ਜਾਂਦੇ ਸੀਗੇ। ਅਲੱਗ ਅਲੱਗ ਦਾ ਮਿਲਾਂ ਦੇ ਵਿੱਚ ਇੱਕ ਵੀਮਰਕਾ 'ਤੇ, ਇਸ ਇਹਨਾਂ ਇਲਾਕਿਆਂ ਦੇ ਕੋਲ ਵੀ ਇਹ ਕਾਫੀ ਜ਼ਿਆਦਾ ਬਾਰ ਦੇ ਵਿੱਚ ਜਾਂਦੇ ਸੀਗੇ। ਉੱਥੇ ਜਾ ਕੇ ਕਈਆਂ ਲੋਕਾਂ ਦੇ ਇਹਨਾਂ ਨੇ ਕ੍ਰੈਡਿਟ ਕਾਰਡ ਚੋਰੀ ਕੀਤੇ ਆ, ਕਈ ਹੋਰ ਕੈਸ਼ ਚੋਰੀ ਕੀਤਾ ਆ। ਸੋ ਇੱਦਾਂ ਦੇ ਟੋਟਲ ਇਹਨਾਂ ਦੇ ਉੱਤੇ 21 ਕੇਸ ਪੈ ਗਏ ਆ। ਅਤੇ ਇਹਨਾਂ ਨੇ 27 ਸਾਲ ਤੋਂ ਲੈ ਕੇ 80 ਸਾਲ ਤੱਕ ਦੇ ਬਜ਼ੁਰਗ ਸਾਰੇ ਹੀ ਲੁੱਟੇ ਆ। ਇਸ ਤੋਂ ਅੱਗੇ ਚੱਲਦੇ ਹਾਂ ਜਾਂ ਨੈਕਸਟ ਖਬਰ ਦੇ ਵੱਲ। ਅੱਜ ਵੈਨੇਸੀਆ ਦੇ ਵਿੱਚ ਕੁਝ ਜਿਹੜੇ ਐਕਟਿਵਿਸਟ ਲੋਕ ਹੈਗੇ ਆ ਜਿਹੜੇ ਕਿ ਕਲਾਈਮੇਟ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਲਗਾਤਾਰ ਕਰਦੇ ਆ, ਜਿਹੜਾ ਸਨ ਮਾਰਕੋ ਆ ਇਲਾਕਾ ਲੱਗਦਾ ਵੈਨੇਸੀਆ ਦੇ ਵਿੱਚ, ਉਹਦੀਆਂ ਜਿਹੜੀਆਂ ਦੀਵਾਰਾਂ ਆ ਜੀ ਉਹਨਾਂ ਦੇ ਉੱਤੇ ਇਹਨਾਂ ਵੱਲੋਂ ਜਿਹੜੀ ਕਕਾਓ ਹੁੰਦੀ ਆ ਅਤੇ ਮਿੱਟੀ ਹੁੰਦੀ ਫੰਗੋ ਜਿਹੜੀ ਹੁੰਦੀ ਆ ਗਾਰਾ ਵਗੈਰਾ, ਇਹ ਕੰਧਾਂ ਦੇ ਉੱਤੇ ਸਿੱਟਿਆ ਗਿਆ ਪ੍ਰੋਟੈਸਟ ਕਰਨ ਦੇ ਪ੍ਰੋਟੈਸਟ ਦੇ ਜਿਹੜਾ ਕਰ ਰਹੇ ਸੀ ਉਹਦੇ ਗੁੱਸੇ ਦੇ ਵਿੱਚ, ਜਿਹਦੇ ਕਰਕੇ ਇਹਨਾਂ ਨੇ ਕੰਧਾਂ ਉੱਥੇ ਦੀਆਂ ਦੀਵਾਰਾਂ ਗੰਦੀਆਂ ਕੀਤੀਆਂ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਜੀ ਰੋਮਾ ਤੋਂ। ਰੋਮਾ ਦੇ ਵਿੱਚ ਅੱਜ ਇੱਕ ਹਾਦਸਾ ਹੋਇਆ, ਇੱਕ ਮੋਟਰਸਾਈਕਲ ਅਤੇ ਇੱਕ ਸਕੂਟਰ ਆਪਸ ਦੇ ਵਿੱਚ ਟਕਰਾ ਗਏ, ਅਤੇ ਇਹਦੇ ਵਿੱਚ ਇੱਕ 17 ਸਾਲ ਦੇ ਲੜਕੀ ਦੀ ਜਾਨ ਚਲੀ ਗਈ। ਕੋਈ ਉੱਥੇ ਦਾ ਸਕੂਲ ਸੀਗਾ ਸੁਪਰੀਓਰੇ ਮਾਰਕੋਨੀ ਜਿਸ ਦੇ ਇਹ ਬੱਚੇ ਸੀਗੇ, ਅਤੇ ਚਿਵੀਤਾ ਵੇਖੀਆ ਇਲਾਕੇ ਦੇ ਰਹਿਣ ਵਾਲੇ ਸੀ। ਬਾਕੀ ਇਸ ਤੋਂ ਇਲਾਵਾ ਤੁਹਾਨੂੰ ਜਿਹੜੀ ਖਬਰ ਦੱਸ ਕੇ ਹਟੇ ਹਾਂ, ਪਹਿਲਾਂ ਆਪਾਂ ਗੈਸ ਵਾਲੀ ਗੱਲ ਦਾਈਏ ਦੀ, ਉਹਦੇ ਵਿੱਚ ਕਈਆਂ ਦੇ ਸਵਾਲ ਹੋਣਾ ਜੀ ਜਿਨ੍ਹਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਗੈਸ ਵਾਲੇ ਲੱਗੇ ਆ, ਹੁਣ ਉਹਨਾਂ ਨੂੰ ਬਦਲਾਉਣੇ ਪੈਣਗੇ? ਨਹੀਂ, ਉਹਨਾਂ ਨੂੰ ਬਦਲਾਉਣੇ ਨਹੀਂ ਪੈਣਗੇ ਜੀ। ਜਿਹੜੇ ਤੁਹਾਡੇ ਘਰ ਦੇ ਵਿੱਚ ਜੇਕਰ ਲੱਗਾ ਹੈ ਗੈਸ ਵਾਲਾ, ਤਾਂ ਇਹੀ ਚੱਲੀ ਜਾਣਾ ਹੈ ਜਦ ਤੱਕ ਉਹ ਖਰਾਬ ਨਹੀਂ ਹੁੰਦਾ। ਜੇ ਤੁਸੀਂ ਨਵਾਂ ਲਵਾਉਣਾ ਆ ਜਾਂ ਨਵਾਂ ਖਰੀਦਣਾ ਆ ਜਾਂ ਉਸ ਨੂੰ ਚੇਂਜ ਕਰਾ ਕੇ ਹੋਰ ਲਵਾਉਣਾ ਆ, ਤਾਂ ਫਿਰ ਤੁਸੀਂ ਨਵਾਂ ਨਹੀਂ ਖਰੀਦ ਸਕਦੇ। ਫਿਰ ਤੁਹਾਨੂੰ ਜਾਂ ਬਿਜਲੀ ਵਾਲਾ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜੋ ਵੀ ਉਸ ਟਾਈਮ ਤੱਕ ਐਨਰਜੀ ਦੀ ਹੋਊਗੀ ਇੰਟਰੋਡਕਸ਼ਨ, ਉਸ ਹਿਸਾਬ ਦੇ ਨਾਲ ਤੁਹਾਨੂੰ ਆਪਣਾ ਨਵਾਂ ਕਲਦਾਈਗਾ ਲਗਾਉਣਾ ਪਵੇਗਾ। ਬਾਕੀ ਹਾਲੇ ਇਹ 2035 ਤੋਂ ਲੈ ਕੇ 40 ਤੱਕ ਦੀ ਗੱਲ ਹੈ, ਹਾਲੇ ਕਾਫੀ ਸਮਾਂ ਇਹਦੇ ਵਿੱਚ ਪਿਆ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਕੱਪ ਦੇ ਓਰਲਾਂਡੋ ਇਲਾਕੇ ਤੋਂ। ਇਸ ਇਲਾਕੇ ਦੇ ਵਿੱਚ ਅੱਜ ਇੱਕ ਟਰੱਕ ਦੇ ਨਾਲ ਹਾਦਸਾ ਹੁੰਦਾ ਆ। ਇਹ ਟਰੱਕ 4 ਗੱਡੀਆਂ ਦੇ ਵਿੱਚ ਆ ਕੇ ਲੱਗਦਾ ਆ ਜੀ, ਅਤੇ ਬਹੁਤ ਜ਼ਬਰਦਸਤ ਇਹ ਹਾਦਸਾ ਹੋਇਆ ਜਿਹਦੇ ਵਿੱਚ ਇੱਕ 60 ਸਾਲ ਦੇ ਇਮਪ੍ਰਿੰਦੀ ਤੋਰੇ ਸੀ, ਬਿਜ਼ਨਸਮੈਨ ਸੀ, ਇਹਨਾਂ ਦੀ ਜਾਨ ਚਲੀ ਗਈ ਆ, ਅਤੇ ਇਹਨਾਂ ਦੇ ਨਾਲ ਜਿਹੜੇ ਦੇ ਵਾਈਫ ਸੀਗੇ ਉਹਨਾਂ ਦੇ ਹਾਲਾਤ ਇਸ ਵਕਤ ਬਹੁਤ ਜ਼ਿਆਦਾ ਖਰਾਬ ਆ। ਬਾਕੀ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਇਸ ਵਕਤ ਅਮੈਰੀਕਾ ਤੋਂ ਤੂਤੇ ਲਾਦੋ ਦੇ ਵਿੱਚ ਕੰਟਰੈਕਟ ਚੱਲਦੇ ਪਏ ਆ, ਤੁਸੀਂ ਤੁਹਾਡੇ ਕੋਲ ਟਾਈਮ ਹੈਗਾ ਆ 1 ਜਨਵਰੀ ਤੋਂ ਪਹਿਲਾਂ ਤੁਸੀਂ ਆਪਣੇ ਗੈਸ ਦੇ ਕੰਟਰੈਕਟ ਚੇਂਜ ਕਰਾ ਸਕਦੇ ਆ ਅਮੈਰੀਕਾ ਤੋਂ ਲੀਬਰੋ ਦੇ ਵਿੱਚ। ਤੁਸੀਂ ਐਨੀ ਨਾਲ ਜਾ ਸਕਦੇ, ਐਨਐਲ ਦੇ ਨਾਲ ਜਾ ਸਕਦੇ, ਕੋਜੈਸਟਰ ਦੇ ਨਾਲ ਜਾ ਸਕਦੇ, ਹੋਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਕਿ ਅਮੈਰੀਕਾ ਤੋਂ ਲੀਬਰੋ ਦੇ ਵਿੱਚ ਹੈਗੀਆਂ ਆ, ਜਿਹੜੀਆਂ ਕਿ ਪ੍ਰਾਈਜ਼ ਕੰਪਨੀਆਂ ਤੈਅ ਕਰਦੀਆਂ, ਨਾ ਕਿ ਸਰਕਾਰ ਤੈਅ ਕਰਦੀ ਉਹਨਾਂ ਦਾ। ਸੋ ਜਿਹੜੇ ਲੋਕ ਜਾ ਸਕਦੇ ਆ ਤੁਹਾਡੇ ਕੋਲ ਆਪਸ਼ਨ ਹੈਗੀ ਆ ਹੁਣ। ਬਾਕੀ ਤਰੂਫੇ ਲੋਕਾਂ ਦੇ ਨਾਲ ਕਾਫੀ ਹੋ ਰਿਹਾ, ਇਸ ਚੀਜ਼ ਤੋਂ ਧਿਆਨ ਰੱਖਣ ਦੀ ਲੋੜ ਆ। ਤੁਹਾਨੂੰ ਨਕਲੀ ਫੋਨ ਕਾਲ ਵੀ ਆ ਸਕਦੀ ਹੈ ਕਿਸੇ ਦੀ ਵੀ ਤੁਸੀਂ ਆਪਣਾ ਕੰਟਰੈਕਟ ਚੇਂਜ ਕਰਾ ਲਿਓ। ਸੋ ਇਸ ਚੀਜ਼ ਦਾ ਥੋੜ੍ਹਾ ਧਿਆਨ ਰੱਖਣ ਦੀ ਲੋੜ ਆ ਰਗੜੇ ਲੱਗ ਰਹੇ ਲੋਕਾਂ ਦੇ ਨਾਲ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਜੀ ਲਾਸ ਵੇਗਸ ਤੋਂ USA। ਇਹਦੇ ਵਿੱਚ ਅੱਜ ਇੱਕ ਯੂਨੀਵਰਸਿਟੀ ਹੈ, ਇਸ ਯੂਨੀਵਰਸਿਟੀ ਦੇ ਵਿੱਚ ਗੋਲੀਬਾਰੀ ਹੋ ਜਾਂਦੀ ਆ, ਅਤੇ ਇਹਦੇ ਵਿੱਚ 3 ਸਟੂਡੈਂਟ ਦੀ ਜਾਨ ਚਲੀ ਗਈ ਆ। ਜਿਹੜੇ ਕਿੱਲਰ ਸੀਗਾ, ਕਿੱਲਰ ਇੱਕ ਪ੍ਰੋਫੈਸਰ ਸੀਗਾ ਜਿਹੜਾ ਕਿ ਇਹਦੇ ਵਿੱਚ ਹੀ ਪੜ੍ਹਾ ਰਿਹਾ ਸੀ, ਅਤੇ ਉਹਦਾ ਦਿਮਾਗ ਖਰਾਬ ਹੋ ਜਾਂਦਾ ਆ, ਅਤੇ ਉਹ ਯੂਨੀਵਰਸਿਟੀ ਦੇ ਵਿੱਚ ਇਸ ਵਕਤ ਐਂਟਰ ਕਰਦਾ ਆ, ਅਤੇ ਪਿਸਤੌਲ ਲੈ ਕੇ ਗੋਲੀਆਂ ਚਲਾਉਣੀਆਂ ਸ਼ਰੇਆਮ ਸ਼ੁਰੂ ਕਰ ਦਿੰਦਾ ਲੋਕਾਂ 'ਤੇ, ਅਤੇ ਤਿੰਨ ਬੱਚਿਆਂ ਦੀ ਜਾਨ ਚਲੀ ਗਈ ਇਸ ਗੋਲੀਆਂ ਲੱਗਣ ਦੇ ਕਾਰਨ। ਉਸ ਤੋਂ ਬਾਅਦ ਜਿਸ ਵਕਤ ਪੁਲਿਸ ਆਈ ਆ, ਅਤੇ ਪੁਲਿਸ ਨੇ ਨਾਲ ਹੀ ਉਹ ਪ੍ਰੋਫੈਸਰ ਦੀ ਗੋਲੀਆਂ ਮਾਰ ਦਿੱਤੀਆਂ, ਅਤੇ ਉਹਨੂੰ ਵੀ ਮਾਰ ਦਿੱਤਾ। ਅਤੇ USA ਦੇ ਵਿੱਚ ਇਹ ਘਟਨਾਵਾਂ ਕਾਫੀ ਜ਼ਿਆਦਾ ਵਾਪਰਦੀਆਂ, ਕਿਉਂਕਿ ਉੱਥੇ ਹਥਿਆਰ ਤਕਰੀਬਨ ਹਰ ਕਿਸੇ ਦੇ ਕੋਲ ਆ, ਜਿਹਦੇ ਚੱਲਦਿਆਂ ਲਗਾਤਾਰ ਇੱਦਾਂ ਦੇ ਹਾਦਸੇ ਉੱਥੇ ਬਹੁਤ ਵਾਪਰ ਰਹੇ ਆ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਕਿ ਸਿਆਣੇ ਬਜ਼ੁਰਗ ਉਹਨਾਂ ਨੂੰ ਬਿੱਲ ਆਉਂਦਾ ਆ ਜੀ, ਬਿੱਲ ਅਚਾਨਕ ਗਲਤ ਬਿੱਲ ਆ ਜਾਂਦਾ ਇਹ, 15,000 ਯੂਰੋ ਦਾ ਉਹਨਾਂ ਨੂੰ ਬਿੱਲ ਆ ਜਾਂਦਾ, ਅਤੇ ਜਿਸ ਵਕਤ ਉਹ ਆਪਣੇ ਬਿੱਲ ਖੋਲ੍ਹਦੇ ਆ ਅਤੇ ਲਿਖਿਆ ਹੁੰਦਾ 15,000 ਯੂਰੋ, ਅਤੇ ਉਸੇ ਵਕਤ ਉਹਨੂੰ ਇੱਕ ਹਾਦਸਾ ਲੱਗਦਾ ਆ, ਅਤੇ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ, ਜਿਸ ਕਰਕੇ ਇਸ ਵਕਤ ਉਹਨਾਂ ਨੂੰ ਹੋਸਪਿਟਲ ਦੇ ਵਿੱਚ ICU ਦੇ ਵਿੱਚ ਰੱਖਿਆ ਹੋਇਆ ਸਨ ਰੇਮੋ ਦੇ ਵਿੱਚ। ਪਰ ਇਹ ਜੁਰਮਾਨਾ ਜਿਹੜਾ ਇਹ ਬਿੱਲ ਸੀ, ਇਹ ਗਲਤੀ ਨਾਲ 15,000 ਯੂਰੋ ਲਿਖਿਆ ਗਿਆ ਉਹਨਾਂ ਦੇ ਕੋਲੋਂ। ਇਹਨਾਂ ਦੀ ਉਮਰ ਇਸ ਵਕਤ 88 ਸਾਲ ਦੱਸੀ ਜਾ ਰਹੀ ਆ। ਇਸ ਤੋਂ ਬਾਅਦ ਜੀ ਇੱਕ ਬੋਨਸ ਮਿਲਦਾ ਆ ਪਾਣੀ ਵਾਲਾ, ਅਕਵਾ ਪੁਤਾਬੀਲੇ,
ਅਤੇ ਇਹ ਹੁਣ ਲਾਸਟ ਮਹੀਨਾ ਇਹੀ ਹੈ ਰਿਸਪੋਨ, ਤੁਸੀਂ ਜੇਕਰ ਕੋਈ ਅਪਲਾਈ ਕਰਨਾ ਚਾਹੇ ਤਾਂ ਕਰ ਸਕਦਾ ਪਾਣੀ ਵਾਸਤੇ ਬੋਨਸ। ਅਗਲੇ ਸਾਲ ਤੋਂ ਇਹ ਵਾਲਾ ਬੋਨਸ ਵੀ ਸਰਕਾਰ ਨੇ ਬੰਦ ਕਰ ਦਿੱਤਾ ਆ। ਇਸ ਤੋਂ ਬਾਅਦ ਜੀ ਇਟਲੀ ਦੇ ਵਿੱਚ ਰਾਤ ਭੁਚਾਲ ਆਇਆ, ਅਤੇ ਇਹ ਭੁਚਾਲ 3 ਮੈਗਨੀਟਿਊਡ ਦਾ ਭੁਚਾਲ ਆਇਆ ਉਂਬਰੀਆ ਇਲਾਕੇ ਦੇ ਵਿੱਚ, ਕਈ ਝਟਕੇ ਲੱਗੇ ਆ ਰਾਤੀ, ਅਤੇ ਇੱਕ ਵੱਡਾ ਝਟਕਾ ਫਿਰ 3 ਮੈਗਨੀਟਿਊਡ ਦਾ ਲੱਗਾ ਆ, ਜਿਸ ਦੇ ਚੱਲਦੇ ਅੱਜ ਉੱਥੇ ਸਕੂਲ ਬੰਦ ਕੀਤੇ ਹੋਏ ਸੀ। ਬਾਕੀ ਇਹ ਹੈਗੀਆਂ ਜੀ ਆਪਣੀਆਂ ਅੱਜ ਦੀਆਂ ਕੁਝ ਨਵੀਆਂ ਤਾਜ਼ੀਆਂ ਅਪਡੇਟ। ਮਿਲਦੇ ਹਾਂ ਹੁਣ ਕੱਲ੍ਹ ਦੀਆਂ ਖਬਰਾਂ ਦੇ ਨਾਲ। ਤੁਸੀਂ ਆਪਣੇ ਕੀਮਤੀ ਸਮਾਂ ਕੱਢ ਕੇ ਖਬਰਾਂ ਸੁਣੀਆਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਮਿਲਦੇ ਹਾਂ ਕੱਲ੍ਹ ਦੀਆਂ ਅਪਡੇਟ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ।